ਕਿਹੜੀ ਗੱਡੀ? ਉਹ 125 ਕਿਉਂ ਬੰਦ? ਸਾਡੀ ਹੁੰਦਾ ਪਹਿਲੇ ਗੇਟ 'ਚ ਨਹੀਂ ਬੰਦ ਹੁੰਦੀ। ਅਸੀਂ 70 ਤੇ ਆ ਗਏ ਇੱਥੇ ਤੱਕ ਬਹਿ ਕੇ ਪਹਿਲੇ ਗੇਟ 'ਚ ਉਹ ਵੀ ਆਏ ਨੇ। ਪਹਿਲਾ ਗੇਟ ਰੱਖੋ ਫਿਰ ਨਹੀਂ ਬੰਦ ਹੁੰਦੀ ਗੱਡੀ ਜਿੰਨਾ ਮਰਜ਼ੀ ਜ਼ੋਰ ਲਏ। ਜੇ ਪਹਿਲੇ ਤੋਂ ਤੁਸੀਂ ਰੱਖਣਾ ਨਾ ਦੂਜਾ। ਉਹ ਪਤਾ ਪਿਛਲੇ ਸਾਲ ਤੁਹਾਡੇ ਬਾਬੇ ਨੂੰ ਇੱਥੋਂ ਕੁਝ ਲੜਿਆ ਸੀ ਦੁਕਾਨ ਤੋਂ? ਨਹੀਂ ਇੱਥੋਂ ਨਹੀਂ ਲੜਿਆ, ਮਹੱਲੇ ਤੋਂ ਲੜਿਆ ਬਾਰਿਸ਼ਾਂ ਦੇ ਦਿਨਾਂ 'ਚ। ਆਹੋ ਪਾਰਕ ਤੇ ਬਾਰਲ ਮਸ਼ਹੂਰ ਹੈ ਇਹ ਕਿ ਇੱਥੋਂ ਲੜਿਆ। ਅੱਛਾ ਰੋਜ਼ ਇੱਥੇ ਲੜਿਆ ਤੇ ਰੋਜ਼ ਇਹਦੇ ਨਾਲ ਚਲੋ ਕੀ ਹੁੰਦਾ ਰੋਜ਼ ਪੂਰਾ ਮਹੀਨਾ ਦੁਕਾਨ ਬੰਦ ਹੁੰਦੀ ਰੋਜ਼ਾ ਚ ਲੜਿਆ ਤੇ ਰੋਜ਼ਿਆਂ ਬਾਅਦ ਆ ਵੇਖੀ ਜਿਹਦੀ ਗੱਡੀ ਬਹੁਤੀ ਆਵਾਜ਼ ਕਰੇਗੀ ਉਹ ਬੰਦ ਨਹੀਂ ਹੋਏਗੀ। ਉਹ ਭਲਾ ਕਿਉਂ? ਉਹ ਪਹਿਲੇ ਗੇਟ ਜਾਂਦਾ। ਆ ਵੇਖ ਨਾ ਮਾਡਲ ਵੇਖ। ਉਹ ਨਵੀਂ ਆ 17 ਮਾਡਲ। बड़ा राजी है तेरा करा नहीं होया, तेरा करा नहीं होया रोंदियां जा ले जा माल पैसिवेशन हो गया। वालेकुम सलाम।